بانیان سادات عظام دا پرخلوص تمام بارونا شہنشاہ اپنی بارگاہ وچ قبول فرما، بابا صفدر شاہ کو مالک نال بچوں دے نال بھراواں دے نال خاندان دے نال تساں سارے مومناں دے وسدہ رکھے، مالک وسیط در رزق حلال لے، مالک اسد دے نانی نانا دے درجات بلند فرما، بابا صفدر شاہ جی دے جملہ مرحومین دے ذکر حسین دے صدقے میرا اللہ درجات بلند فرما، باوے عباس شاہ صاحب گدی والے دے اللہ درجات بلند، جتنے مومن علاقے دے مرحوم ان مالک درجات بلند، بادشاہ دا ظہور ہوئے میری سین دا ویڑا وسے تواریاں ساری اکھیں دیکھ، جائیں جائیں مومن جس حساب نال ذکر پاک جی حصہ رلائے یا باہر ڈیوٹی والے کھڑن سارے بھائی پولیس والے، مالک زندگی اندر آس فرما، مالک ترقیاں دے وے، مالک محافظت فرما، بے اوکھا جیاں دور ہر شریف دی عزت محفوظ ہو، سلوات پڑھو میں ذکر پاک شروع کراں، اچھا تو سب بیٹھے ڈھیر سارے ہوئے، اگر نیڑے نیڑے مہربانی کروا تھی ہوا مجلس پاک پر رونق تھی ونے، اگا اگا بجڑا گھائن دے، تواری ساری روز مرہ دی کہانی ہے، کہیں دا کوئی مر ونجے نا، فانی دنیا ہے، بندے کوشش کریں دے نگو گو وانج باؤں، پھر مالک ساکو دیکھیں سچا دکھنا، تو یہ تو جتھا بیٹھا رہے مالک دلی دے راز ہی جان دن، تو گھروں ٹرائیں جان دن، جڑی غرض گھن کے آئیں جان دن، تو بہرحال میں یہ گزارش ہے تھوڑے تھوڑے پچھلے بندے اجن یگا تھی ہوا تھڑا ذکر پاک کو رونق تھی ونیا، تو کو اما حسن حسین دی اس دا اجر عظیم دے سی مہربانی بھائی، تھوڑے تساں کتھی ہو بچڑا، اللہ اکبر اللہ اکبر یا رسول اللہ یا علی یا علی علیہ السلام، اللہم صلی علی محمد و آل محمد، صلوات اچھی پڑھ دیو بابا، اگا بابا اگا، بابا دعا میں پہلے منگی کھڑا تواڈے واسطے، میں کہ دعا منگنی ہے جنہاں دے صدقے دعا مستجاب ہوندی ہو، تواری نیت ہی جان دین، حیثیت ہی جان دین، جتنے آئے بیٹھے ہوئے تواری ارادے جان دین، تواری قدم ہی جان دین، معصوم فرمائیں دے تواری اکھیاں لیاں پھپلیاں کتنے دفعہ اتاں وینیاں ہیٹھا ایک سیکنڈ وینیاں، اساں اے وی جان دین، ہر شے جو جان دین، پر سارا کام میں نیک دعا کرنا، معصوم فرمائیں دے سارے کول سارا واسطہ رہے کہ سارے اللہ کول دعا منگی کو، مالک تو کو نال بچڑا دے نال دھیاں پتراں دے نال بھراواں دے نال خاندان دے نال سورے سارے وسبے دے سنی شیعہ سمیت اللہ تو کو وسدا رکھے، جائیں جائیں مومن جس حساب نال تارے نال حصہ رلائے، کہ مہمان کو پانی دا گلاس جو دتا ہے کو کوئی اجر عظیم مل سی، بہر جڑے سکیورٹی والے کھڑے پولیس افسران، مالک انہاں دی زندگی دراز کرے، تو ہر حساب نال اوکھے جیندا اور اچ بابا جی بہو تامن کریں دن، اما حسن حسین دی ہر کہیں کو نیت دے سلے دے وے، سلوات اچھی پڑھ دیو، بالخصوص ڈی پی او صاحب ڈی ایس پی صاحب ایس ایچ او صاحب جملہ افسران، مالک زندگی اندر آس فرما، کون بابا ظفر چاون صاحب بیمار ہیں صدقائیں جوڑی دا اللہ انہوں کو شفا دے، سلوات اچھی پڑھ دیو، میری قوم دے جتنے بچے بے روزگار ہیں انہیں یتیماں دے صدقے
ਅੱਲਾ ਉਹਨਾਂ ਕੋਲ ਬਰ ਸਾਰੇ ਰੋਜ਼ਗਾਰ, ਮਾਲਿਕ ਸੌਖੀ ਰੋਜ਼ੀ ਦੇਵੇ। ਮੈਂ ਬਲਾ ਦੁਆ ਚ ਮੰਗਾਂ, ਜਿਹਨਾਂ ਭੇਣੀ ਦੇ ਭਿਰਾ ਕੋਈ ਨਹੀਂ ਮਾਲਿਕ ਭਿਰਾ ਦੇਵੇ, ਜਿਹਨਾਂ ਮੇਰੀਆਂ ਭੇਣੀ ਦੀਆਂ ਝੋਲੀਆਂ ਖਾਲੀਆਂ ਮਾਲਿਕ ਬਚੜੇ ਦੇਵੇ, ਜਿਹਨਾਂ ਦੇ ਭਿਰਾ ਗਰੀਬ ਇਨ ਅੱਲਾ ਵਸੀ ਰਿਸਕ ਦੇਵੇ, ਜਿਹਨਾਂ ਦੇ ਸਫ਼ਰਾਂ ਚ ਇਨ ਮਾਲਿਕ ਸਫ਼ਰ ਬੇਖਤਰ ਫਰਮਾਵੇ। ਈ ਜਾ ਕੋ ਮਾਲਿਕ ਬਾਰਵੇਂ ਦੀ ਆਮਦ ਤੱਕ ਵਸਦਾ ਰੱਖੇ, ਅੱਗੋਂ ਮੌਲਾ ਜਾਣੇ ਤੇ ਉਹਦਾ ਕੰਮ ਜਾ। ਸਲਵਾਤ ਉੱਚੀ ਪੜ੍ਹ ਦਿਓ ਬਾਬੇ ਗੁਲਾਮ ਬਾਦਸ਼ਾਹ ਦੇ। ਬਾਬਾ ਮੈਂ ਦੁਆ ਮੰਗਾਈ ਗੱਦੀ ਵਾਲੇ ਦੀ, ਉਹਦੀ ਕਮੀ ਹੈ, ਅੱਲਾ ਉਹਦੇ ਦਰਜਾਤ ਬੁਲੰਦ ਕਰੇ, ਅੱਲਾ ਉਹਨਾਂ ਦੇ ਬੱਚਿਆਂ ਦੀਆਂ ਜ਼ਿੰਦਗੀਆਂ ਦਰਾਜ਼ ਸਮਾ। ਸਲਵਾਤ ਸਾਰੇ ਪੜਸੋ ਬਾਬਾ, ਆਊਜ਼ ਬਿੱਲਾਹਿ ਸਮੀਉਲ ਅਲੀਮ ਮਿਨਸ ਸ਼ੈਤਾਨਿ ਲਈਨ ਰਜੀਮ, ਬਿਸਮਿੱਲਾਹਿ ਰਹਿਮਾਨ ਰਹੀਮ। ਸਲਵਾਤ ਕਿਹੜਾ ਸੋਹਣਾ ਮੌਸਮ ਬਣ ਗਈ, ਉੱਚੀ ਸਲਵਾਤ ਤੱਪੜੋ ਸਾਰੇ ਮਿਹਰਬਾਨੀ। ਅਲਹਮਦੁਲਿਲਾਹਿ ਰੱਬਿਲ ਆਲਮੀਨ, ਅਸਲਾਤੁ ਵਸਲਾਮੁ ਅਲਾ ਅਸ਼ਰਫਿਲ ਅੰਬੀਆ ਵਲ ਮੁਰਸਲੀਨ, ਸਲਵਾਤ ਵਅਲਾ ਅਖੀਹਿ ਵਮਦੀਨਿਹਿ ਵਖਲੀਫਤਿਹਿ ਵਬਨਿ ਅੰਮਿਹਿ ਅਮੀਰੁਲ ਮੁਮਿਨੀਨ, ਸਲਵਾਤ ਵਅਲਾ ਸੈਯਦਤਿ ਦਲੀਲਾਤਿ ਮੁਕੱਦਸਾ ਤਾਹਿਰਤਿਲ ਮੁਤਹਿਰਾ ਆਲਿਮਤਿਲ ਆਮਿਲਾ ਸਿਦੀਕਤਿਲ ਕੁਬਰਾ ਅਲ ਮਦਫੂਨਾਤ ਸਿਰਾਈ, ਜਦਾ ਦਫਨ ਹੋਈ ਢਲੀ ਹੋਈ ਰਾਤ ਆਈ। ਬਿਸਮਿਲ੍ਲਾ ਪਰਦਾਦਾਰ ਬਹੁ ਵੱਡੀ ਹੈ, ਵਲ ਮੌਜੂਬਾ ਤੇ ਜਹਰਾ ਨੇ ਨਾ ਲੁਫਈ ਚਿੱਟਾ ਨਹੀਂ ਆਈ। ਸੈਯਦ ਤੇ ਨਿਸਾਇਲ ਆਲਮੀਨ ਖਮਦ ਕਰਕੇ ਸਲਵਾਤ ਅਬਾਸ ਦੀ ਭੇ ਮੁਸਾਫਰਾ ਦਾ ਨਹੀਂ ਵਾਫੀਆ ਸਮਾ, ਸੋਜਿੰਦ ਆਵਾਜ਼ ਵਧਾਵੇਂ ਬਚੜਾ ਹੋਏ ਅਬਾਸ ਦੀ ਭੇਣ ਮੁਸਾਫਰਾ ਦਾ ਨਹੀਂ ਵਾਫੀਆ ਸਮਾ, ਸਾਰਾ ਦਿਨ ਬੈਠੇ ਰਹਿੰਦੇ ਨੇ ਬਾਬਾ ਰੋਂਦੇ ਰੋਨਾ ਘਰ ਭਾਈ ਚੱਜ ਖਾਨ ਮਤ ਪੜਾ, ਰਾਤ ਵੀ ਰੋਂਦੇ ਗੁਜ਼ਰੇ ਹਾਇਤ ਦੀਵੀ ਰੋਂਦੇ, ਜਿਨ੍ਹਾਂ ਮਾਵਾਂ ਦੇ ਪੁੱਤਰ ਬਾਬਾ ਮਰ ਵੰਡੇ ਉਹਨਾਂ ਦੀ ਰੋਂਦੇ ਗੁਜ਼ਰਦੀ ਹਮੇਸ਼ਾ, ਰਾਤ ਵੀ ਰੋਂਦੇ ਗੁਜ਼ਰੇ ਹਾਇਤ ਦੀਵੀ ਰੋਂਦੇ। ਸੋਜੀਆਂ ਦਾ ਵਾਸ ਥੋੜਾ ਹੋਰ ਜ਼ਿਆਦਾ ਕਰ, ਜਿਹੜੀ ਵਾਰ ਵਾਰ ਪੁੱਛਿਆ ਗਾਵੀ ਤੁਨੇ ਹਾਲ ਵੇਖੋ, ਸਾਬ ਦੀ ਛਾਏ ਹੀ ਕੁਛ ਵੀ ਆਏ ਨਹੀਂ ਬਾਏ
ਨਹੀਂ ਸਿੱਧਾਂ ਵੀ ਵਖਿਓ ਵਲ ਵਲ ਪੁੱਛਿਆ ਮੈਂ ਵੀ ਤੁਨੇ ਹਾਰ ਵੇਖੋ ਬਛੜਾ ਬਿਸਮਿਲਲਾ ਸੈਦ ਮੈਂ ਖਾਬ ਡਿਠਾ ਇੱਕ ਖੁਸ਼ਬੀ ਆਏ ਨਹੀਂ ਪਾਏ ਤੂੰ ਚੋਲਾ ਰੋਣਾਕਾਰ ਮੁਕਾਮ ਦੇ ਬਾਰ ਵੇਖੋ ਵਲ ਵਲ ਪੁੱਛਿਆ ਮੈਂ ਵੀ ਤੁਨੇ ਹਾਰ ਵੇਖੋ ਬਾਬਾ ਪੁਰਾਣਾ ਮਾਤਮ ਹੈ ਮੈਂ ਖਾਬ ਡਿਠਾ ਇੱਕ ਖੁਸ਼ਬੀ ਆਏ ਨਹੀਂ ਪਾਏ ਤੂੰ ਚੋਲਾ ਜਿਹੜੀ ਵਾਰਸ ਦੇ ਕਦਮਾਂ ਤੇ ਹੱਥ ਲਾ ਕੇ ਆ ਦੀ ਤੁਹਾਨੂੰ ਆਹਦੀ ਨਾ ਕੂਫਾ ਵਨ ਇਹਾ ਮਿਲਾਤ ਕਰੀਏ ਛੋਟਾ ਪੁੱਤਰੀ ਵੀ ਰਾਤ ਡਰਦਾਈ ਕੋ ਆਪਣੇ ਕੋ ਕਿਆ ਬਾਤ ਬਾਬਾ ਬੀਵੀ ਇਬਰਾਹੀਮ ਦਾ ਯਾਦ ਰਖਾਏ ਮੈਂ ਕੋ ਈਦ ਤੇ ਪੁੱਤਰ ਸਾਜੇ ਦਾਵੇ ਤਾਂ ਸੜਕ ਨਹੀਂ ਛੋਟਾ ਪੁੱਤਰੀ ਵੀ ਰਾਤ ਡਰਦਾਈ ਕੋ ਆਪਣੇ ਯਾਦ ਰੱਖੇ ਮੈਂ ਕੋ ਈਦ ਤੇ ਪੁੱਤਰ ਨੰਗੀ ਕਰ ਦੁਆ ਸ਼ਰਾਈਤ ਕਹਿ ਦੇ ਨਾ ਲਿਖ ਰਹੇ ਮੁਰੀ ਸ਼ਾਹ ਬਚਪਣਾ ਛੋਟਾ ਪੁੱਤਰੀ ਰਾਤ ਗੁਜ਼ਰਦਾਈ ਕੋ ਆਪਣੇ ਕੋ ਇਬਰਾਹੀਮ ਦਾ ਯਾਦ ਰੱਖਾ ਸੁਣ ਮਜਲ ਸਿੰਘ ਜੀ ਦਾ ਪਤਾ ਕੁਲ ਮੈਂ ਬਹੁਤ ਸਫ਼ਰ ਕਰਨਾ ਮਜ਼ਮੂਨ ਦਾ ਛੋਟਾ ਬੁੱਧ ਵੀ ਲਾਤ ਡਰਦਾਈ ਕੋ ਆਪਣੇ ਕੋ ਇਬਰਾਹੀਮ ਦਾ ਯਾਦ ਰੱਖੇ ਮੈਂ ਕੋਈ ਈਦ ਤੇ ਪੁੱਤਰ ਬਾਈ ਸੋਹਣੇ ਰੁਨੇ ਹੋ ਬਸ ਸਰਦਾਰ ਸ਼ਾਹ ਜੀ ਇਹ ਗੱਲ ਤਾਂ ਕੀਤੀ ਸੀ ਫਾਰਸ ਨਾਲ ਸੈਯਦਾ ਬੱਚਣਾ ਕੋਲ ਗਿਣ ਗਈ ਬੱਚੇ ਪੁੱਛਦੇ ਨੇ ਮਾਂ ਬਾਬਾ ਕਿਨ ਪਿਆ ਵੈਂਦੇ ਤੇ ਸਾਰੀ ਕਿਹੜੇ ਪਾਸੇ ਤਿਆਰੀ ਮੂੰਹ ਚਮਕਿਆ ਗਏ ਪੀਓ ਤੁਹਾਡਾ ਦਮ ਹਯਾਤੀ ਦੇ ਰੱਖਾ ਹੈ ਪੀਓ ਦੇ ਕਦਮਾ ਚ ਜੀ ਮਾਂ ਜੋ ਹੈ ਬਸੀ ਤਾਂ ਕਹਿੰਦੇ ਨੇ ਵੀ ਅਵਿਚ ਪਰਦੇਸ ਦੇ ਯਾਦ ਰੱਖਾ ਇਹ ਪਿਆਰ ਉਜੜੀ ਜੀ ਭਾਈ ਮੇਰੇ ਬਛੜੇ ਜਲਦੀ ਵੱਲੋਂ ਫਰਾਏ ਅਗੂ ਨੇੜੇ ਆ ਗਈ ਬਚਪਣਾ ਬਾਬਾ ਵਿੱਚ ਪਰਦੇਸ ਦੇ ਯਾਦ ਰੱਖਾ ਬਛੜੇ ਜਲਦੀ ਵੱਲੋਂ ਕਰਾਏ ਕਿਉਂ ਨੇੜੇ ਆ ਗਈ ਅੱਲਾ ਭਾਈ ਵੱਸੋ ਭਾਈ ਅੱਲਾ ਭਾਈ ਵੱਸੋ
بچڑے جلدی بھلوڑ کرائے گنیڑے آ گئی جوڑی کو نال جھک کے سلام کی دس نبی دیا دیا دعا کرائے شالا پوری اترے صفا لوکھا چھپ کر گئے وے سوکھا جی بابا جی وا تو خیمے چائے جی تھپی گھاڈ ہویا پنگیاں نوں چا کے گل چمس جڑے جوان ہوئے علی اکبر کو سر کے کئی دفعہ سینا امیر قاسم دا ہک ہک جوڑ محمد باقر دا سر علی حسین العابدین دیاں گسلیاں بادشاہ حسین دے ہتھاں دے بوسے ہو نہیں سکتا تن روئے تے کو درد نہ ہویا توں اے لے باوے نا یقینا تے کو بی بی دی جوڑی نہ کر لے جوانی رج مانے وا تھکل مار کے دے المال بھرا خیمہ تو مہرا میری وکھری سن واہ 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 غازی کو ستوی کنا دے بہر گھنا جڑا کدا نہیں رلا میرے لکھے پھر آج گل پئی پئی جناب مسلم رو رو کے آگے کھڑن تیرے نال ہے پور شریفہ نانا دی کو سفار رونا کر یار رونا کر تیرے نال ہے پور شریفہ نانا دی کو سفار غیرت مند فوجی ہر کہے کو سوال بابا جی چھڑیں دا پیامی باندھ لیکن نہ چھڑیں دا نالا کٹرن فرمین لال خیمہ جو ڈھل باؤں لائی وے بابا ماں غسل دیویں دی رہی میرے لال غسل تا گیوی ماں دیویں دی آئی آج کوئی وکھرا غسل آئی نکی اولاد آلے وڈا چپے چھوٹا دے بابا میں پوچھا میں حال سناوا آئے اللہ گواہ ان کی اولاد لے پیو نے پت مچائے پت میں پیو دے گل بابا صدر شاہ جی بہ پئی ہیں پیو دی داری چمکیا دے نہیں سما دی اج او پرے رنگ وچ اماں پیار کرے دی
ਰੁਨਾ ਕਰ ਭਾਈ ਨਾ ਉਸੀ ਹਾਂ ਜੋ ਰੁਕਦੀ ਸਾਰੇ ਵਾਲਾ ਵਿੱਚ ਜਦਾ ਕਮੀਆਂ ਦੇਦੀ ਥੱਕਾ ਵੇਖਣ ਯਾਰ ਨਾ ਉਸੀ ਹਾਂ ਜੋ ਰੁਕਦੀ ਸਾਰੇ ਵਾਲਾ ਵਿੱਚ ਜਦਾ ਕਮੀਆਂ ਦੇਦੀ ਸਾਸ ਪਾਲਾ ਭਾਈ ਵਕੀਲ ਹੁਸੈਨ ਤੇ ਆਲੀ ਆਜ਼ਾਦ ਦਾ ਤੁਰ ਕੂਫਾ ਜਵਾਨੀ ਮਾਣੇ ਸੈਯਦ ਬਹੁ ਦੇ ਰਵਾਸ ਫੜੇ ਜਾਂਦੇ ਰੁਖਸਾਰ ਚੁਮੇਦਾ ਮੈਂ ਥੋੜਾ ਚਾਚਾ ਵਕੀਲ ਹੁਸੈਨ ਪਿਆਰੀ ਆਜ਼ਾਦ ਦਾ ਤੁਰ ਕੂਫਾ ਜਵਾਨੀਆਂ ਮਾਣੋ ਮੇਰੇ ਬੱਚੜੇ ਬੌਂਦੇਰ ਵਾਸ ਬਣੇ ਜਾਂਦੇ ਰੁਖਸਾਰ ਚੁਮੇਦਾ ਜਨਾ ਪੀਉ ਦੇ ਪੁੱਤਰ ਥੀ ਓਲੇ ਗਿਆ ਭੇਰ ਦੇ ਖੈਮੇ ਗੱਲ ਲਾ ਕੇ ਤਫਸੀਲ ਦਾ ਵਕਤ ਨਹੀਂ ਮਾਂ ਇਕੱਠੇ ਟੋਰੇ ਚੁੱਪ ਕਰ ਗਏ ਬਾਬਾ ਸਫਦਰ ਸ਼ਾਹ ਜੀ ਮੈਂ ਆਖੇ ਮਾਂ ਇਕੱਠੇ ਟੋਰੇ ਪੀਓ ਇਕੱਠੇ ਸਮਾਏ ਹਾਏ ਪੀਓ ਨਿਖੜ ਗਿਆ ਗਲੀਆਂ ਚ ਰੱਲੇ ਰੁੱਲੇ ਲੋਕਾਂ ਰੱਲੇ ਬੱਧੇ ਰੱਲੇ ਕੈਦ ਕਿਤੋਂ ਨੇ ਚੁੱਪ ਕਰ ਗਏ ਮੌਤ ਕੋ ਰੱਲੇ ਲੱਧੇ ਚੁੱਪ ਕਰ ਗਏ ਹਾਰਿਸ ਦੇ ਘਰ ਇਕੱਠੇ ਆ ਗਏ ਤਕਦੀਰ ਘਿੰਨਾਈ ਬਾਬਾ ਯਾਰ ਕਾਤਲ ਦੇ ਘਰ ਮਹਿਮਾਨ ਥੀ ਗਏ ਸ਼ੀਆ ਹਮੇਸ਼ਾ ਕਿਰਦਾਰ ਕੋ ਸਲਾਮ ਕੀਤੇ ਘਰ ਵਾਲੀ ਚੰਗੀ ਹੈ ਸਲਾਮ ਇਸ ਇਹ ਲਾਨਤੀ ਅਸ ਲਾਨਤ ਕਰਦੇ ਹਾਂ ਇੱਕ ਇੱਕ ਦਾ ਮੂੰਹ ਚੁੰਮ ਕੇ ਆਦੀ ਦੁਸ਼ਮਣ ਦੇ ਘਰ ਆ ਗਏ ਬਾਬਾ ਜੀ ਬਾਰਾਂ ਪੌੜੀਆਂ ਉੱਚਾ ਮਕਾਨ ਹੈ ਘਿੰਨ ਆਈਏ ਸਜਦਾ ਖਾਣਾ ਦਿੱਤਾ ਸੀ ਅਗਰ ਤੁਸੀਂ ਕਦਰ ਕਰੋ ਤਾਂ ਇੱਕ ਲਫ਼ਜ਼ ਆਖਾਂ ਮਾਵਾਂ ਭੈਣੀ ਦੇ ਹਿੱਸੇ ਦਾ ਜਦੋਂ ਪਿਆਰ ਡਿੱਠੇ ਨਾ ਸ਼ਾਹਜ਼ਾਦੇ
ਹਾਰਿਸ ਦੀ ਘਰ ਵਾਲੀ ਦਾ ਭਰਾ ਦੇ ਗੱਲ ਬਈ ਪਾ ਕੇ ਤੇ ਅਗਰ ਤੂੰ ਆਖੇ ਤਾਂ ਮੈਂ ਕੋ ਅੰਮਾ ਸਦਾ ਜਾ ਯਾਰ ਬਾਬਾ ਜੀ ਅੱਜ ਵੱਖਰਾ ਗਿਰੀ ਆਈ ਅਗਰ ਤੂੰ ਆਖੇ ਤਾਂ ਮੈਂ ਕੋ ਮਾਂ ਪੈਰਾਂ ਦੀਆਂ ਤਲੀਆਂ ਚੁਮਕਿਆ ਦੀ ਮੈਂ ਤੇ ਤੁਹਾਡੀ ਮਾਂ ਦੀ ਕਨੀਜ਼ ਆ ਅੱਜ ਨਹੀਂ ਤੂੰ ਮੇਰੀ ਮਾਂ ਹੈ ਮਿੰਨਤ ਲਾ ਅੱਜ ਮੈਂ ਕੋਈ ਖਾਣਾ ਇਵੇਂ ਖਵਾ ਜਿਵੇਂ ਅੰਮਾ ਖਵਾਂਦੀ ਆਈ ਹਾਏ ਅੱਜ ਇਹ ਕਨੀਜ਼ ਮਰ ਵੰਜਨੇ ਮਾਂ ਕਿਵੇਂ ਖਵਾਂਦੀ ਹੱਥ ਬਣ ਕੇ ਦੇ ਤੂੰ ਝੋਲੀ ਬਣਾ ਕੇ ਬਹਿ ਬਾਬਾ ਜੀ ਹਾਰਿਸ ਦੀ ਘਰ ਵਾਲੀ ਬਹਿ ਗਈ ਵੱਡੇ ਕੁਆ ਦੇ ਤੂੰ ਸੱਜੇ ਜਾਨੂੰ ਤੇ ਬਹਿ ਛੋਟਾ ਖੱਬੇ ਜਾਨੂੰ ਤੇ ਬੈਠਾ ਮਿਹਨਤ ਕਰਕੇ ਦੇ ਅੰਮਾ ਇੱਕ ਲੁਕਮਾ ਤਰੋੜ ਜਿਹੜੇ ਮਸਾਹਿਬ ਸੁਣਦੇ ਰਹਿੰਦੇ ਵੇ ਲੁਕਮਾ ਤਰੋੜ ਸਤਹਿ ਕੋ ਖਵਾਵਾਂ ਆਦਿ ਇੰਨਾ ਮੇਰੇ ਵੱਡੇ ਬਿਰਾ ਜਾਂਲੇ ਵੱਡੇ ਲੁਕਮਾ ਖਾ ਕੇ ਤੇ ਗੱਲ ਚ ਬਾਈ ਪਾ ਕੇ ਤੇ ਹੁਣ ਮੈਂ ਕੋ ਖਵਾ ਆਦਿ ਇਵੇਂ ਕਿਉਂ ਖਵਾਵਾਂ ਆਦਿ ਸੱਚ ਪੁੱਛੇ ਤੇ ਸਾਕੋ ਅੰਮਾ ਇਵੇਂ ਖਵਾਂਦੀ ਆ ਅੱਲਾ ਮਾਂ ਬਾਬਾ ਜੀ ਰਾਤ ਢਲ ਪਈ ਇਹ ਲਾਂਤੀ ਸਾਰਾ ਨਹੀਂ ਗੁਲੇਂਦਾ ਰਹੇ ਸ਼ਾਹਜ਼ਾਦੇ ਲੱਧੇ ਨਹੀਂ ਗੱਲਾਂ ਮੈਂ ਸਾਰੀਆਂ ਛੋੜ ਦਿੱਤੀਆਂ ਤੂੰ ਇਸ ਵਾਸਤੇ ਛੋੜੀਆਂ ਜੋ ਮਾਹੌਲ ਜੰਗਲ ਦੇ ਇਹ ਪਰਦਾਦਾਰ ਬੈਠੇ ਘਰ ਹਰ ਕਹਿੰਦੇ ਦੂਰ ਹਨ ਮੈਂ ਦੱਸਿਆ ਤਾਂ ਕਹੇ ਪਰਦਾਦਾਰ ਕੋ ਅੰਧਾਰਾ ਨਥੀ ਬੰਨੇ ਇਹਨਾਂ ਨੇੜੇ ਵੰਜਣਾ ਜਿਹੜੇ ਪਰਦੇ ਚ ਪਰਦਾਦਾਰ ਹੈ ਉਹਨਾਂ ਪਰੇ ਹੀ ਵੰਜਣਾ ਬਾਬਾ ਜੀ ਕਹੇ ਲਾਹੌਰ ਵੰਜਣਾ ਕਹੇ ਸ਼ਾਮ ਵੰਜਣਾ ਕਹੇ ਮਦੀਨੇ ਵੰਜਣਾ ਕਹੇ ਕੁੰਮ ਵੰਜਣਾ ਇਹ ਵਾਸਤੇ ਥੋੜਾ ਪੀ ਪੜਦਾ ਸਦਕੇ ਥੀ ਪਵਾਂ ਘਰ ਆਏ ਛੋਟੇ ਸ਼ਾਹਜ਼ਾਦੇ ਕੋ ਬਾਬਾ ਮਿਲੇ ਖਾਂ ਵਿੱਚ ਤੇ ਕੀਤਾ ਬਾਬਾ ਜੀ ਵੈਣ ਘਰ ਵਾਲੀ ਕੋ ਆਦੇ ਜਲਦੀ ਕਰ ਦਰਵਾਜ਼ਾ ਖੋਲ ਆਦਿ ਇਹ ਸਾਰੇ ਘਰ ਨਹੀਂ ਗਵਾਂਢੀਆਂ ਦੇ ਬੱਚਨ ਇਹ ਜ਼ਾਲੇ ਮਾਂ ਦੇ ਬਾਹਰ ਸਾਵੇ ਬੱਚੇ ਇਵੇਂ ਵੈਣ ਨਹੀਂ ਕਰੇਂਦੇ ਅੱਲਾ ਜਾਣੇ ਮੈਂ ਕਿਹਾ ਆ ਗਿਆ ਹਾਏ ਬਾਬਾ ਸ਼ਾਹ ਅੱਲਾ ਗਵਾਏ ਆਸਮਾਨ ਅੱਲਾ ਜਾਣੇ ਛੁੱਟਾ ਕਿਉਂ ਨਹੀਂ ਇਵੇਂ ਬਚਦਾ ਉਸ ਦੀਨ ਖੁਦਾ ਦਾ ਇਹਨਾਂ ਦੀ ਕੁਰਬਾਨੀ ਨਾਲ ਜਿਹੜੇ ਮੈਂ ਲੋਲੇਦੇ ਬੈਠੀ ਅੰਧਾਰਾ ਮਕਾਨ ਆਈ ਬਾਬਾ ਜੀ ਜ਼ਰਬ ਮਾਰਨੀ ਸ਼ੁਰੂ ਕੀ ਜ਼ਰਬ ਜਾਣ ਦੇਵੇ ਜੰਦਰਾ ਭੰਨਣ ਦਾ ਇਰਾਦਾ ਕੀਤਾ ਸੀ ਅੱਲਾ ਗਵਾਏ ਇਹ ਜ਼ਰਬਾਂ ਜੰਦਰੇ ਤੇ ਨਹੀਂ ਵੱਡੇ ਭਰਾ ਦੇ ਜਿਗਰ ਤੇ ਪਹੀਆਂ ਲੱਗਦੀਆਂ ਨੇ ਛੋਟੇ ਭਰਾ ਕਦੇ ਮੇਰੇ ਨੇੜੇ ਥੀ ਆ ਵੱਧ ਕੋਈ ਮੁਸਲਮਾਨ ਆ ਗਈ ਅੰਧਾਰਾ ਮਕਾਨ ਆਈ ਹੱਥ ਵਧਾ ਮਰੇਂਦੇ ਜਿਹੜੇ ਮੈਨੂੰ ਲੇਦੇ ਬੈਠੀ ਉਹ ਛੋਟੇ ਦੇ ਵਾਲਾਂ ਚ ਇਹਦੀ ਆਂਗਲੀ ਫਸ ਗਈਆਂ ਚੁੱਪ ਕਰ ਗਏ ਬਾਬਾ ਜੀ ਸਾਜਦ ਆ ਗਈ ਮੈਂ ਕੋਈ ਇਜਾਜ਼ਤ ਲੈਂਦਾ ਪੁੱਤਰੇ ਮੇਰਾ ਅੱਗੇ ਪੜਸੀ ਮੈਂ ਆਖਿਆ ਅੱਗੇ ਇਹ ਪੜਸੀ ਸਾਰਾ ਇਕੱਠਾ ਥੀ ਵਿਆ ਸੀ ਨਾ ਹੁਣ ਅੱਗੋਂ ਮਜ਼ਮੂਨ ਕੋ ਨਹੀਂ ਬਚ ਗਿਆ ਹੁਣ ਇਹ ਪੜਸੀ ਆ ਸਾਜਦ ਪੜ ਸਦਕੇ ਥੀ ਪਵਾਂ ਮੇਰੇ ਪਿਓ ਹਨ ਮੇਰੇ ਉਸਤਾਦ ਮੇਰੇ ਪਿਓ ਮੇਰੇ ਬਾਬਾ ਜਾਨੀ ਉਹਨੇ ਇਜਾਜ਼ਤ ਦਿੱਤੀ ਐਡੇ ਜੁਮਲਾ ਇੱਕ ਗੁਰਬਤ ਦਾ ਸੋਹਣਾ ਹਾਰਿਸ ਦੇ ਘਰ ਦੋਵੇਂ ਸ਼ਹਿਜ਼ਾਦੇ ਮਹਿਮਾਨ ਇਹ ਜ਼ਾਲਿਮ ਦਾ ਬੱਚਾ ਸਾਰੀ ਦੀਵਾਰ ਥੱਕਾ ਹੋਇਆ ਜਦੋਂ ਘਰ ਆਏ ਨਾ ਬੀਵੀ ਖਾਣਾ ਪੇਸ਼ ਕੀਤਾ ਅਦੇ ਮੈਂ ਨਹੀਂ ਖਾਣਾ ਅਦੇ ਕਿਉਂ ਨਹੀਂ ਖਾਂਦਾ ਇਹ ਹਰਾਮੀ ਅਦੇ ਸਾਰੀ ਦੀਵਾਰ ਮੁਸਲਿਮ ਦੇ ਯਤੀਮਾਂ ਨੂੰ ਵਧਾ ਗੁਲੇਂਦਾ ਹਾਂ ਮੈਨੂੰ ਬੜੀ ਜ਼ਰ ਦੌਲਤ ਮਿਲਣੀ ਹੈ ਇਹਨੂੰ ਇਹ ਗੱਲਾਂ ਪਈਆਂ ਹੁੰਦੀਆਂ ਉਹਨੂੰ ਛੋਟੇ ਸ਼ਹਿਜ਼ਾਦੇ ਨੂੰ ਹਾਏ ਕਰੋ ਤਾਂ ਸੱਤਾ ਰੱਖਾਂ ਆਲਮੇ ਖਾਬ ਵਿੱਚ ਮਾਂ ਮਿਲਦੀ ਹੈ ਗਰੀਬ ਹਕਲ ਮਾਰੀ ਅੰਮਾ ਪਾਣੀ ਛੋਟੀ ਔਲਾਦ ਵਾਲੇ ਹੈ ਕਰੋ ਸੱਤਾ ਰੱਖਾਂ ਇੱਜ਼ਤ ਸੈਯਦਾ ਦੀ ਕਸਮ ਇਹ ਲਫ਼ਜ਼
ਇਹ ਹਰਾਮੀ ਦੇ ਕੰਨਾਂ ਤੇ ਪੈਣ। ਤੜਪ ਕੇ ਉੱਠਿਆ ਕੁੱਤੇ ਦਾ ਬੱਚਾ, ਜਲਦੀ ਨਾਲ ਕਮਰੇ ਦੇ ਦਰਵਾਜ਼ੇ ਤੇ ਹੈ, ਅੱਲਾ ਮੇਰੇ ਉਸਤਾਦ ਦਾ ਸਾਇਆ ਮੇਰੇ ਸਰ ਤੇ ਕਾਇਮ ਰੱਖੇ। ਉਹ ਦਿਨ ਪੁੱਤਰ ਪਾਣੀ ਮੰਗੇ, ਮਾਂ ਜਿੱਥਾ ਹਾਈ ਜਾਮ ਪਾਣੀ ਤੇ ਭਰ ਕੇ ਉੱਠੀ ਖੜੀ। ਉਹ ਮੈਂ ਸੱਚੇ ਦੀਵਾ ਇੱਜ਼ਤ ਅਲੇ ਅਜ਼ਦਾਰ ਸੋਹਣੇ ਰੋਂਦੇ ਪਏ ਹੋ, ਬਹੁਤ ਸੋਹਣੇ, ਬੜੀ ਰੂਹਾਨੀਅਤ ਵੀ ਅਲੇ ਦਾ, ਬੜੀ ਕਬੂਲ ਮਜਲੇ ਸੇ, ਬੜੀ ਮਨਜ਼ੂਰੀ ਵਾਲੀ ਮਜਲੇ ਸੇ। ਅਜ਼ਦਾਰੋ ਇਹ ਹਰਾਮੀ ਜਲਦੀ ਨਾਲ ਤੜਪ ਕੇ ਉੱਠੇ, ਕਮਰੇ ਦੇ ਦਰਵਾਜ਼ੇ ਤੇ ਆਵੇ, ਦੇਖੇ ਤਾਂ ਤਾਲੇ ਚਾਬੀ ਦੇ, ਇਹਦੀ ਬੀਵੀ ਆਦੀ ਮੇਰੇ ਕੋਲ ਚਾਬੀ ਕੋਈ ਨਹੀਂ। ਇਹ ਹਰਾਮੀ ਨੇ ਕੋਈ ਹਯਾ ਨਹੀਂ ਕੀਤਾ, ਪੱਥਰ ਦਾ ਟੁਕੜਾ ਜਾਇਸ। ਜਿਹੜੇ ਛੋਟੀ ਔਲਾਦ ਵਾਲੇ ਬੈਠੇ ਉਹਨਾਂ ਮਿਲ ਅਖਸ ਮੇਰੀਆਂ ਇੱਜ਼ਤ ਵਾਲੀਆਂ ਮਾਵਾਂ ਭੈਣਾਂ, ਉਹਨਾਂ ਦੇ ਹਿੱਸੇ ਦੀ 70 ਯਾਦ ਹਾਂ। ਬਾਬਾ ਸਫਦਰ ਸ਼ਾਹ ਜੀ, ਇਹ ਹਰਾਮੀ ਨੇ ਪੱਥਰ ਦਾ ਟੁਕੜਾ ਤਾਲੇ ਤੇ ਨਹੀਂ ਮਾਰਾ, ਮੈਂ ਆਧਾਰਾਂ ਦਾ ਮਾਂ ਦੇ ਜਿਗਰ ਤੇ ਪੀਆ ਜਾਂਦਾ। ਤਾਲਾ ਟੁੱਟੇ, ਦਰਵਾਜ਼ਾ ਖੁੱਲੇ, ਇਹ ਹਰਾਮੀ ਹੱਥ ਵਧਾ ਮਰੇਂਦਾ ਹਾ। ਹਾਏ ਕਰੋ ਤਾਂ 70 ਰੱਖਾਂ, ਇਹ ਕੁੱਤੇ ਦਾ ਬੱਚਾ ਅੰਧੇਰੇ ਦੇ ਵਿੱਚ ਇੰਝ ਹੱਥ ਵਧਾ ਮਰੇਂਦਾ ਹਾ। ਅਜ਼ਾਦਾਰ ਅੱਲਾ ਵਾਸਤੇ ਹੈ ਕਰ ਛੁੜਿਆ, ਜੋ ਹੈ ਤੁਹਾਡੇ ਵਸ ਦੀ ਗੱਲ ਏ, ਇਹ ਹੱਥ ਵਧਾ ਮਰੇਂਦਾ ਹਾ ਜਾਂ ਅਚਾਨਕ ਮੈਂ ਆਧਾਰਾਂ ਦਾ ਮੇਜ਼ਬਾਨ ਦੇ ਦੋਵੇਂ ਹੱਥ ਮਹਿਮਾਨਾਂ ਦੇ ਗਰੀਬਾਂ ਦੇ ਸਦਾ ਤੇ ਆਏ। ਮੈਂ ਸਦਕੇ ਦੀਵਾਂ, ਬਹੁਤ ਜ਼ੁਲਮ ਦੇ ਨਾਲ ਦੋਵਾਂ ਸ਼ਹਿਜ਼ਾਦਿਆਂ ਦੇ ਜ਼ੁਲਫਾਂ 'ਚੋਂ ਪਕੜੇ ਸੀ, ਜਿੱਥੇ ਮਾਂ ਕੰਘੀਆਂ ਦੇ ਵਿਹਾ, ਦੋਵਾਂ ਸ਼ਹਿਜ਼ਾਦਿਆਂ ਨੂੰ ਪੌੜੀਆਂ ਹੀ ਲਹਿੰਦਾ ਆਉਂਦਾ, ਜ਼ੁਲਮ ਹੀ ਕਰੇਂਦਾ ਆਉਂਦਾ। ਹੈ ਕਰੋ ਤਾਂ 70 ਰੱਖਾਂ, ਹਾਲੇ 3 ਜਾਂ 4 ਪੌੜੀਆਂ ਬਾਕੀ ਹਨ। ਇਹ ਕੁੱਤੇ ਦੇ ਬੱਚੇ ਛੋਟੇ ਸ਼ਹਿਜ਼ਾਦੇ ਦੇ ਜ਼ੁਲਫਾਂ 'ਚੋਂ ਛੋੜੇ, ਅੱਲਾ ਵਾਸਤੇ ਹੈ ਕਰ ਚੁਣੇ, ਹੈ ਤੇਰੇ ਵਸ ਦੀ ਗੱਲ ਹੈ। ਗਾਜ਼ੀ ਦੀ ਕਸਮ ਹੈ, ਜਿਹੜੇ ਛੋਟੀ ਔਲਾਦ ਵਾਲੇ ਬੈਠੇ ਹੋ, ਇਹ ਹਰਾਮੀ ਨੇ ਜ਼ੁਲਫਾਂ 'ਚ ਛੋੜੇ, ਛੋਟੇ ਸ਼ਹਿਜ਼ਾਦੇ ਦੀ ਪੇਸ਼ਾਨੀ ਫਰਸ਼ ਤੇ ਆ ਲੱਗੀ ਏ। ਇਵੇਂ ਹੱਕਲ ਮਾਰ ਕੇ ਦੇ ਮੁਹੰਮਦ ਫਿਰਾ, ਕੋਈ ਕੱਪੜਾ ਆਈ ਤਾਂ ਮੈਂ ਕੁੜੇ, ਮੇਰੀ ਪੇਸ਼ਾਨੀ ਫਟ ਗਈ ਏ। ਅਲਹਮਦੁਲਿਲਾ, ਅਜਰ ਹੁਕਮ ਅੱਲਾ, ਸੈਯਦਾ ਰਾਜ਼ੀ ਹੋਣੇ, ਮਿਹਨਤ ਕਰ ਕਰਾਉਣ ਵਾਲੇ, ਇਨਸ਼ਾਅੱਲਾ ਅਲੀ ਦੀਆਂ ਧੀਆਂ ਤੁਹਾਡੇ ਤੇ ਰਾਜ਼ੀ ਹੋਵਣ। ਸਾਰੀ ਰਾਤ ਸੈਯਦ, ਸਾਰੀ ਰਾਤ ਇਹ ਹਰਾਮੀ ਦੋਵਾਂ ਸ਼ਹਿਜ਼ਾਦਿਆਂ ਨੂੰ ਥੰਬੇ ਦੇ ਨਾਲ ਵੱਧ ਕੇ ਜ਼ੁਲਮ ਕਰੇਂਦਾ ਰਹੇ। ਦੋਵੇਂ ਸ਼ਹਿਜ਼ਾਦੇ ਰੋ ਕਹਿ ਦਿਨ, ਜ਼ਾਲਿਮ ਹਯਾ ਕਰ, ਜਿਹਨੇ ਸਾਡਾ ਮਾਮਾ ਗਾਜ਼ੀ ਤੇਰੇ ਘਰ ਆਉਂਦਾ ਹਾ, ਅਤੇ ਸਾਡੇ ਮਾਮੀ ਤੇ ਕੁਛ ਵਸੀਅਤ ਕੀਤੀ ਹੈ, ਖਿਆਲ ਰੱਖੇ ਥੰਬਿਆਂ ਨਾਲ ਹਮੇਸ਼ਾ ਹੈਵਾਨ ਬਣੀਂਦੇ ਨੇ, ਮਹਿਮਾਨ ਨਹੀਂ ਬਣੀਂਦੇ। ਸਾਰੀ ਰਾਤ ਜ਼ੁਲਮ ਕਰੇਂਦਾ ਰਹੀ ਹੈ। ਇੱਜ਼ਤ ਅਲੇ ਅਜ਼ਦਾਰੋ, ਇਸ ਦੀ ਬੀਵੀ ਜੋ ਕਿ ਮੰਨਣ ਵਾਲੀ ਹੈ, ਕੋਸ਼ਿਸ਼ ਬੜੀ ਕੀਤੀ ਸੀ, ਬਗੈਰਤ ਹਯਾ ਨਹੀਂ ਕੀਤਾ, ਆਪਣੀ ਬੀਵੀ ਨੂੰ ਵੀ ਤਾਰੀਖ ਅੱਲ ਲਿਖਦੇ ਕਤਲ ਕਰ ਦਿੱਤਾ ਸੀ। 4 ਸਾਲ ਦੀ ਬੱਚੀ ਹੈ, ਅੱਗੇ ਆਈਏ, ਕੋਸ਼ਿਸ਼ ਬੜੀ ਕੀਤੀ ਸੀ, ਹਰਾਮੀ ਨੇ ਜ਼ੁਲਮ ਕੀਤਾ। ਅਜ਼ਦਾਰੋ ਜਦੋਂ ਇਹਦੀ ਬੱਚੀ ਡਿੱਠੇ ਨਾ, ਜੋ ਇਹ ਜ਼ਾਲਿਮ ਨਹੀਂ ਰੁਕਦਾ, ਜਲਦੀ ਨਾਲ ਮਕਾਨ ਦੀ ਛੱਤ ਤੇ ਚੜ ਗਈ ਹੈ, ਹਕਲ ਮਾਰ ਕੇ ਆਦੀ, ਕੂਫੇ ਵਾਲੇ ਆਓ, ਸਾਡੇ ਮਹਿਮਾਨ ਪਏ ਮਰੀਂਦੇ ਨੇ। ਕੋਈ ਹੈ ਜਿਹੜਾ ਮਹਿਮਾਨਾਂ ਦੀ ਜੀ? ਬਿਸਮਿਲ੍ਲਾ ਬਾਬਾ ਸ਼ਾਲਾ ਦੀਆਂ ਦੇ ਪਰਦੇ ਉਹਨੇ ਬਸ ਬਹਿਣ ਨਾ ਪੜਾ ਬਾਬਾ ਇੱਥੇ। ਅਬਿਣਾ ਦਿਨ ਕਰਬਲਾ ਤੂੰ ਘਿਨ ਕੇ ਸ਼ਾਮ ਤਈ, ਸ਼ਿਮਰ ਹਰਾਮੀ ਜਿਤਨੇ ਤਮਾਚੇ ਹੁਸੈਨ ਦੀ 4 ਸਾਲ ਦੀ ਧੀ ਨੂੰ ਮਾਰਨ, ਉਸ ਤੋਂ ਵੱਧ ਤਮਾਚੇ ਈ ਹਰਾਮੀ ਮੁਸਲਿਮ ਦੇ ਯਤੀਮਾਂ ਨੂੰ ਮਾਰਨ। ਸੈਯਦਾਂ ਭੇਣ ਮੇਰਾ ਦਾ ਤਾਜ਼ਾ ਜ਼ਵਾਰਾਂ, ਮੇਰੇ ਉਸਤਾਦ ਮੇਰੇ ਪਿਓ ਮਿੰਬਰ ਤੇ ਤਸ਼ਰੀਫ ਫਰਮਾਹਿਨ, ਮੈਂ ਉਹਨਾਂ ਕੋਲ ਇਜਾਜ਼ਤ ਘਿਨ ਕੇ ਤੁਸਾਂ ਅਜ਼ਦਾਰਾਂ ਵਾਸਤੇ, ਚੁੱਕੇ ਦੁਆਵਾਂ ਦੀ ਕਬੂਲੀਅਤ ਵਾਲੀ ਜਗ੍ਹਾ ਹੈ, ਆਖਰੀ ਟਾਈਮ ਹੈ, ਪਿੰਨਣ ਵਾਲਾ ਟਾਈਮ ਹੈ, ਝੋਲੀਆਂ ਫੈਲਾਓ। ਮੈਂ ਸੈਯਦ ਵਹਿਣ ਤੋਂ ਪਹਿਲੇ ਤੁਸਾਂ ਅਜ਼ਦਾਰਾਂ ਵਾਸਤੇ ਇੱਕ ਦੁਆ ਮੰਗਦਾ, ਮੇਰਾ ਕਰੀਮ ਅੱਲਾ ਤੈਨੂੰ ਵਾਸਤੇ ਮੁਸਲਿਮ ਦੇ ਯਤੀਮਾਂ ਦੇ ਦੁੱਖਾਂ ਦਾ, ਜਿਨ੍ਹਾਂ ਅਜਾ ਹੈ ਨਹੀਂ ਕੀਤੀ ਮਾਲਿਕ ਤੈਨੂੰ ਵਾਸਤੇ ਹੁਸੈਨ ਦੀ ਜ਼ਖਮੀ ਕੰਨਾਂ ਵਾਲੀ ਧੀ ਦੇ ਦੁੱਖਾਂ ਦਾ, ਜਿਨ੍ਹਾਂ ਅਜਾ ਹੈ ਨਹੀਂ ਕੀਤੀ ਮਾਲਿਕ ਤੈਨੂੰ ਵਾਸਤੇ ਅਲੀ ਅਕਬਰ ਦੀ 7 ਸਾਲ ਦੀ ਉਡੜੀ ਭੇਣ ਦੇ ਵਿਛੋੜੇ ਦਾ,
ਇਹ ਜਿਹੜੇ ਈ ਮੇਰੇ ਰਾਤ ਦੇ ਹੈ ਕਰਕੇ ਮੁਸਲਿਮ ਦੇ ਯਤੀਮਾਂ ਦੇ ਗਮਾਂ 'ਚ ਹੈ ਕਰਕੇ ਵਹਿਣ ਕਰਕੇ ਫਿਰ ਆਉਂਦੇ ਨੇ। ਮੇਰਾ ਮਾਲਿਕ ਇਸੇ ਸਾਲ ਇਹਨਾਂ ਆਜ਼ਾਦਾਰਾਂ ਨੂੰ ਇਤਨਾ ਰਿਜ਼ਕ ਦੇ ਜੋ ਧੀਆਂ ਭੇੜਾਂ ਨਾ ਰਲਾ ਕੇ ਉਹ ਨਗਰੀ ਦੇ ਖਾਵੇਂ ਜਿੱਥੇ ਯਤੀਮ ਰੋਂਦੇ ਰਹਿਣ। ਇਹਦਾ ਅਲਿਮ ਕੋਈ ਹਯਾ ਨਹੀਂ ਕੀਤਾ, ਦੋਵਾਂ ਸ਼ਹਿਜ਼ਾਦਿਆਂ ਦੀਆਂ ਜ਼ੁਲਫਾਂ ਚੋਂ ਪਕੜਾਇਆ, ਅਸੀਂ ਹਰਾਮੀ ਜ਼ੁਲਮ ਹੀ ਕਰੇ ਲਾਇਆ, ਦਰਿਆ ਉਹਦੇ ਕਿਨਾਰੇ ਤੇ ਘਿੰਨਿਆ ਤੇ ਜਲਦੀ ਕਰੋ ਚੋਲੇ ਲਹਾਓ, ਵਤਨ ਦੇ ਬਹਿ ਕੇ ਵਤਨਾਂ ਨੂੰ ਰੋਵਣ ਵਾਲੇ ਦੋਵੇਂ ਸ਼ਹਿਜ਼ਾਦੇ ਰੋ ਕੇ ਆਦਨ ਵਾਲੇ ਮਾਂ ਤੇ ਮਰਨਾ ਹੈ, ਅਸਾਂ ਮਰੀਜ਼ ਵੰਡਣਾ ਹੈ, ਤੇਰੀ ਮਿੰਨਤ ਕਰੇਂਦੇ ਆ। ਸਕੂ ਮਾਰ ਨਹੀਂ ਸਕੂ ਮਿਸਰ ਦੇ ਬਾਜ਼ਾਰ ਘੇਰਵਾਂ ਤੂੰ ਸਕੂ ਵੇਚ ਛੋੜ, ਰੋ ਕੇ ਆਦਨ ਵਾਲੇ ਮਾਂ ਹੋ ਸਕਦਾ ਹੈ ਤੂੰ ਸਕੂ ਵੇਚ ਛੋੜੇ, ਅਸਾਂ ਵਿਕਦੇ ਮਤਾ ਕਦੇ ਮਾਂ ਕੁਜੀਂਦੇ ਮਿਲਵੈਂਦੇ ਹੋ। ਸਦਕੇ ਸਦਕੇ ਅਲਹਮਦੁਲਿਲਾ ਅਲੀ ਦੀਆਂ ਧੀਆਂ ਤੇਰੇ ਤੇਰਾ ਦੀ ਹੋ, ਗਾਜ਼ੀ ਦੀ ਕਸਮ ਇਸ ਇਲਾਕੇ ਲਿਆਓ, ਇਹ ਹਰਾਮੀਆਂ ਤੇ ਜਲਦੀ ਕਰੋ ਚੋਲੇ ਲਹਾਓ, ਵੱਡਾ ਸ਼ਲਾ ਦਰੋ ਕਿਆ ਦੇ ਦਾਲੇ ਮਾਂ ਜਦ ਤੂੰ ਸਾਖੋ ਦਰਿਆ ਦੇ ਕਿਨਾਰੇ ਤੇ ਖਿੱਦੀਆਂ ਦਾ ਹੋਵੇ, ਸਾਡੇ ਦੇ ਰਾਏ ਢੇਰ ਸਾਰੇ ਫਿਰਾ ਹੈ ਜਿਹੜੇ ਭੇੜਾਂ ਦੋਈ ਤਾਂ ਖਿੱਦੀ ਵਹਿੰਦੇ ਹੈ, ਦੇ ਦੇ ਆਏ ਢੇਰ ਸਾਰੀਆਂ ਭੇੜਾਂ ਹੈ ਜਿਹੜੀਆਂ ਦਰਵਾਜ਼ੇ ਤੇ ਇੰਤਜ਼ਾਰ ਖੜੀਆਂ ਕਰੇਂਦੀਆਂ, ਹੁਣ ਜਿੰਨਾ ਰੋਣੇ ਮੈਨੂੰ ਰਿਖਾ ਅਲਹਮਦੁਲਿਲਾ ਅਲੀ ਦੀਆਂ ਧੀਆਂ ਤੇਰੇ ਤੇਰਾ ਦੀਆਂ ਹੋਵੇ, ਕਮੀਨਾ ਤੇ ਜਲਦੀ ਕਰੋ ਚੋਲੇ ਲਹਾਓ, ਬਜ਼ੁਰਗ ਬੰਦ ਪੜਦੇ ਆਉਂਦੇ ਆ ਜਦਾ ਕਮੀਨੇ ਆਖੇ ਚੋਲੇ ਲਹਾਓ, ਛੋਟਾ ਸ਼ਹਿਜ਼ਾਦਾ ਚੋਲਾ ਲਹਿੰਦਾ ਹੈ ਹੱਥ ਕੰਬਵੇਂ ਤੇ ਨਹੀਂ ਲਹਾ ਸਕਦਾ, ਵੱਡਾ ਸ਼ਹਿਜ਼ਾਦਾ ਰੋ ਕੇ ਆਦਾ ਖੜੇ ਜੇ ਆਧਈਦਾ ਉਹ ਲਹਾਓ ਜਾ ਚੋਲਾ ਰਾ ਦੇਖ ਨਹੀਂ ਸਜਣਾ ਦਾ ਸਮਾਂ ਸਕਦੇ ਨਹੀਂ ਮਾਮਾ ਮਦਦ ਗੁਆਦਾ ਛੋਟਾ ਸ਼ਦਾ ਦਰੁਨੇ ਪਿਰਾ ਦੇ ਗੱਲ ਚ ਬਈ ਪਾ ਗਿਆ ਦੇ ਛਿਣਕਾ ਦੇਦਾ ਮੈਂ ਤੂੰ ਗਾਠ ਨਹੀਂ ਖੁੱਲਦੀ ਉਹ ਮੈਂ ਨਹਾ ਵੈਂਦਾ ਹੇ ਲਹਦਾ ਉਹ ਮੈਂ ਕੋ ਰੱਬ ਦੇ ਅਲਹਮਦੁਲਿਲਾ ਅਲੀ ਦੀਆਂ ਧੀਆਂ ਰਾਜ਼ੀਆਂ ਜਨਾ ਦੇ ਅਕਸੂ ਦਖੀ ਨਾ ਉੱਠੀ ਆਓ ਬੱਚਾ ਰਿਓ ਸ਼ਾਬਾਸ਼ ਮੈਂ ਚੱਲ ਆਵਨ ਨਾ ਤੂੰ ਵੀ ਆਵਨ ਪਿਛਲਾ ਪਿਛਲਾ ਆਵਨ ਬਈ ਬੱਚਾ ਆਵਨ ਥੈਂਕ ਯੂ ਹੈ ਦੱਦੇ ਬਸ ਦੀ ਗੱਲ ਜੇ ਹੈ ਕਰ ਸਕਦੇ ਦਰਿਆ ਦਾ ਕਿਨਾਰਾ ਹਾਈ ਇਹ ਹਾਲਤ ਹੈ ਦੋਵਾਂ ਸ਼ਹਿਜ਼ਾਦਾਂ ਦੀ ਰੋਂਦੇ ਖੜੇ ਨੇ ਤੇ ਕਾਤਲ ਦੀਆਂ ਮਿੰਨਤਾਂ ਵਾਲੇ ਕਰੇ ਨੇ ਰੋ ਰੋ ਕੇ ਆਦੇ ਖੜੇ ਨੇ ਸਾਡੇ ਸਰ ਤੋਂ ਪਿਆਰ ਦੇ ਹੱਥ ਜਾਗੀ ਨੇ ਸਾਨੂੰ ਇੱਕ ਬੈ ਕੋ ਗੱਲ ਲਾਵਣ ਦੇ ਸਾਡੇ ਸਰ ਤੋਂ ਪਿਆਰ ਦੇ ਹੱਥ ਜਾਗੀ ਨੇ ਸਾਨੂੰ ਇੱਕ ਬੈ ਕੋ ਗੱਲ ਬਣਦੇ ਸਾਡੇ ਸਾਡੇ ਸਰਦਾ ਮਾਤਮ ਅਲੀ ਦੀਆਂ ਧੀਆਂ ਦੀ ਸੁਣਨ ਤੇ ਫੜ ਭਾਈ ਰੋਵਣ ਦੇ ਰੋਵਣ ਅਲਹਮਦੁਲਿਲਾ ਅਲੀ ਦੀਆਂ ਧੀਆਂ ਦਾ ਦੀ ਆਉਣ ਹੱਥ ਨਾ ਬਦੋ ਨਾ ਕਰੋ ਤੇਰੀ ਇਬਾਦਤ ਕਬੂਲ ਫਰਮਾਵੇ ਹੁਣ ਜਿਹੜੇ ਹਲਕੇ ਤੇ ਮਾਪੀ ਬੈਠੇ ਹੋ ਜਰਾ ਹੱਥ ਉਤੰਦ ਕਰੋ
جڑے ہلکے دماغ میں بیٹھے ہو تانوں مسلم دے یتیماں دا واسطہ ہے ہن تیرے مقدر دی بات روون نہ وی تا سر دا ماتم کر چھوڑ عزت تے سیدا دی قسم ای حرامی کوئی حیا نہیں کیتا اللہ واسطے میں ڈوڑی کھائی سلا کے ای حرامی کوئی حیا نہیں کیتا چھوٹا شہزادہ دے دا کھڑا ائی وڈے منتا کھڑا کریندا ہا ای حرامی نے کیا کیتا ہے چھوٹے تے وڈے شہزادے دے سامنے تلوار نہیں عام جھک تھی تلوار صاحب کی تھی ہے چھوٹا شہزادہ دے دا رہے وڈا گردے ٹھکئی کھڑا گالی دی قسم ہے چھوٹے تے دے دی حرامی تلوار دوار کی دا ہے اس ویلے چھوٹے شہزادے نے جلدی نال اکھیاں تے ہاتھ لیتا ہے رنے ای حرامی نے کوئی حیا نہیں کیتا ای حرامی نے وڈے شہزادے دا سر تم دجدا کی دے چھوٹا رو رو کے ادا دے ہن پوری تھئی منشا الحمدللہ ای حرامی کوئی حیا نہیں کیتا بابا موہر لو بہن پنا میں چاہنا لو سارے مکان شامل ہو ای حرامی کوئی حیا نہیں کیتا ظلم کرنا شروع کیتا وجہ دا سر تن تو جدا کیتا ہے چھوٹا شہزادہ بھرا دا خون منہ تے ملی ودایا تے رو رو کے آدا ودے ظالما تو بے شک ظلم کرے تے قتل دی تمنے الحمدللہ علی دیاں دھیاں راضی ہوویں جبر نہیں آخری مکان اللہ جانے اگلے سال کون ہو سی تے کون رو سی مالک میرے بھرا اسد نو حیاتی اعلی ماتمی فرزند عطا فرماو اینو منزل سوک تے کریم سیدات حسین دے ڈیرے لگے ہوئے بڑے دیا کولا کہہ دین ماما دیا عید منگڑ آئی نی حسین دو بڑے دیا کوہان اللہ سر چمیس آتے آنکھوں تے یمنی دور منگا دے ہوا آنکھوں تے چادر منگا دے ہوا گالی دی قسم ہے دوے شدا دے رو کے دن ماما سکو اپنے اصلی دور سکو بھرا ملا حسین دے برداشت کرو تے میری انگلیاں دے درمیان دیکھو گالی دی قسم ہے بھیڑی دتے آئے ودا کٹا پیا چھوٹا بھرا بھرا دا خون ملی ودا رو کے دن ماما ہاتھ تے رکھی راویں اسا ماں کو سدیوں مائی ہے حالت کیڑی دتی ہے مار ٹے تے ودا کٹا پیا چھوٹا وین ودا کرے رو رو کے ادا نیت مان کرے دی او ہاویں اماں سادے سامنے پے کے گھر دا آدیاں میں میرے ویر عباس ہنو جنازے بھائی ہنو مسلم دے یتیماں دے جنازے آ گئے غازی دی قسم ہے ہن وی مولا تھانو جڑے نیوے گئے مولا تھانو مسیب گھن ونے مین دروازہ سید عبور کرے سو او تصویر لگی ہوئی ہے دیتا ظالم تلوار چاہی کھڑے انج لگ دے آج بھی دوں شہزاد ظالم دیا منتا کھڑے کرے دے غازی دی قسم رونی ہے میری سین رو کے آدھی ہے حسین ویر منت لا ہوا کو حکم دے میں پتنا دی گل سنا دے پوچھاں ماں پہی دے تھی آئی ماں دے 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 حرامی کوئی حیاء نہیں کیتا چھوٹے شہزاد نال ظلم کیتا ہے رو رو کے غازی دی پھیرا دی نال ظالم ای جاما رہائے میں صدقے تھی ماتم دعا منگو دعا ماتم ہے حسین دعا منگو
بادشاہ اللہ اپنی عزت جلال دا واسطہ محمد و اہل بیت محمد دی عزت دا واسطہ یہ مجلس پاک کو اپنی بارگاہ قبول فرما باب صفدر شاہ دے پر خلوص اہتمام اپنی بارگاہ قبول فرما تھوڑا آواز کھول بھائی تھوڑا چلو میں کمینٹ کرا بھائی وڈے کمارا سی جڑے میرے ڈیرے بیٹھے وہ چھڑا مارن سی باکر بھرا سارا لہدا رکھا ویڑی واسطے کرنا جو دعا رومی اکھی نال منگو بابا صفدر شاہ جی اللہ گواہے وڈے دے ہاتھ جو نت کے دریا دے پاسے ٹر پائے جڑے میرے ڈیرے بیٹھے وہ چھوٹا گوالا گھر بنے اج میری گل کا تجربہ کرے جڑا نمازی گھر ہوسلے ہو جی اللہ گواہ جدا ہر سدیشا لال گدری یاد حوالے کیتے مظفر گاڑا لے جائے والا جتا وڈا کچھ آئی چھوٹا گردن چھپائی کھڑا آدھائی جلدی مار میرا مسافر پھرا ممبر دی قسم ہے نوہاں گدر یاد حوالے کی دس صفدر شاہ جی ہے روایت لکھی صاحب مقاتلے ہے اوکھی باکے راکھو تمہیں پر دیواں بڑے بھرا بھائی ودھائینا میرے گھر نہ لگا اللہ گواہ جائے دے حارس رکھائے جو دعا بھرا میں حکمائے دے گھر بھائی بھائیل میں گزر گھر بھی قسم تیر کجھائے کمار جبا توارے دے سوال کرنا جیڑی شاید دریا آئی سکو کیڑے پاس لڑ دیئے جیڑے پاس پانی پیا ویندہ ہوئے اللہ گواہ سیدہ دا انہاں بے پاس لڑنا شروع کی دے میرے تے سوال کرو سید وجہ کے آئی اللہ گواہ لمبے تے کوفہ اوبھے تے کربلا انہاں کو کہیں دس آیا آئی جو تواری میں سونا گریا بابا جی اللہ گواہ ظالم دے بچے سر چائے شہزادے ابے تڑ دیا جڑے سوار ہو جڑے مسیب دے کھڑے ہو سوار مسیب دا وسدا ہے کھیتی کو پانی نہیں کھڑے مظفر گاڑا نہیں ڈٹے دو شہزادے جڑے ابے تے آدھے لڑ دے اے دریا ایک لتھا ہے جو لاشا مہر گھنا ہوا چھوٹا بھرا ودے کو آدھے پر نکل دیوار جو ود کوئی مسلمان بھی آدھائی اللہ گواہ پر نے پاس ہوئے مسیم دا وسلا تیری جنہ دی زامنا اے آدھے کاؤنے بی بی آدھیا محمد دیا میری جوڑی نول گئی
ਵਾਹ ਵਾਹ ਜੀ ਚਾਚਾ ਖਾਨ ਜੀ ਸਰ ਚੈਨ ਸਿਮਨੇ ਜਿਆ ਦੇ ਦਰਬਾਰ ਘਿੰਨਾ ਹੈ ਜ਼ਾਲਿਮਾ ਦੇ ਕੌਣ ਆ ਅਦੇ ਮੁਸਲਿਮ ਦੀ ਜੋੜੀ ਜਦੋਂ ਆਖਿਸ ਮੁਸਲਿਮ ਦੀ ਜੋੜੀ ਇਹ ਜ਼ਾਲਿਮਾ ਦੇ ਦੂ ਦਫਾ ਕੇ ਵੀ ਆਏ ਹਾਏ ਇਹਨਾਂ ਦੇ ਚਿਹਰੇ ਚੰਨ ਤੋਂ ਹਸੀਨਾ ਹੈ ਇਹਨਾਂ ਦੇ ਚਿਹਰਾ ਤੇ ਦਾਗ ਕਿਉਂ ਹੈ ਰਿਖੀ ਔਲਾਦਾਰੇ ਸਾਰੇ ਮਾਦੇ ਮੇਰੇ ਖਾਤ ਭਜਦੇ ਰਹੇ ਪਥਰੀਲੀ ਜ਼ਮੀਨ ਆਈ ਤੇ ਝੜ ਪਾਉਂਦੇ ਆਏ ਜਿਹੜੇ ਮਾਤ ਵੀ ਖੜੇ ਅੱਲਾ ਗਵਾ ਹੈ ਵੱਡਾ ਛੁਪੇ ਛੋਟਾ ਦੇ ਝੂਠ ਮਰੇਂਦੇ ਸਾਰੇ ਛੁੜਾ ਵਾਲਾ ਨਾ ਕੋਈ ਨਾ ਵਾਹ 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 ਅਕਲ ਵਾਲੀ ਇਸ ਬੈਠੇ ਕੋਈ ਇਹਨਾਂ ਦੇ ਮੰਨਣ ਵਾਲਾ ਚਾਚਾ ਖਾਨ ਅੱਲਾ ਗਵਾ ਇੱਕ ਬੰਦਾ ਉੱਠਾ ਜਦੋਂ ਨਾ ਅਬਦੁੱਲਾ ਲਿਖਾ ਦੇ ਆਦੇ ਸਾਰੇ ਮੈਂ ਵੱਜੇ ਤਾਂ ਹੈ ਤੁਹਾਡੇ ਜ਼ੁਲਮ ਕਦ ਸਿੱਧਾ ਜੋ ਨਹੀਂ ਕਰਾਂ ਦੇਂਦੇ ਆਦੇ ਜਲਦੀ ਕਰ ਸਰ ਧੁਆ ਕੇ ਘਿੰਨਾ ਢੋਲੀਏ ਸਰ ਪੈਣ ਬਸ ਅੰਦਰ ਸ਼ਾਹ ਜੀ ਅੱਲਾ ਗਵਾ ਆਪਣੇ ਬੂਹੇ ਤੇ ਆਏ ਦੱਕਲ ਬਾਪ ਦਰਵਾਜ਼ਾ ਬੰਦ ਆਈ ਆਦਮ ਜਈ ਦੀ ਘਰ ਵਾਲੀ ਪੁੱਤਰਾਂ ਦੀਆਂ ਚੋਟੀਆਂ ਪਈ ਖੋਦੀ ਆਈ ਆਦੇ ਜਲਦੀ ਕਰ ਦਰਵਾਜ਼ਾ ਖੋਲ ਆਦੀ ਪੁੱਤਰ ਨੂੰ ਗੁਸਲ ਦਿਵਾ ਗਿਲਾ ਆਦੇ ਸ਼ਾਲਾ ਪੁੱਤਰ ਮਰੀ ਜਲਦੀ ਕਰ ਦਰਵਾਜ਼ਾ ਤੇ ਆ ਚਾਹੇ ਵਖੋੜਾ ਹੈ ਸੋਹਣੇ ਰੁਨੇ ਉਹ ਅੰਦਰ ਦਾਖਲ ਥੀ ਹੈ ਮਾਮਨਾ ਮਈ ਰਿੱਠਾ ਹੈ ਅਦੀ ਗੋਸ਼ਤ ਘਿਣਨਾ ਹਾਵੀ ਕਪੜਾ ਘਿਣ ਗਈ ਹੋਵੇ ਅਕਲ ਮਾਰ ਗਿਆ ਜੋ ਗੋਸ਼ਤ ਨਾ ਆਖੇ ਸੈਣ ਦੀ ਜੋੜੀ ਜਲਦੀ ਕਰ ਮੈਂ ਗੁੱਸਾ ਰਖਵਾ ਦੇ ਤਸ਼ਤੀ ਰੱਖਣੇ ਪਾਣੀ ਪੈਂਦੀ ਹੈ ਜ਼ੁਲਫਾਂ ਟੁੱਟਦੀ ਹੈ ਰੋ ਰੋ ਕੇ ਆਦੀ ਕੀ ਉੱਠ ਰਿਹਾ ਵੇ ਹਾਏ ਅੱਲਾ ਜਾਣੇ ਬੇੜੀ ਤਾਂ ਮਰ ਗਈ ਉਹ ਸੁਣੇ ਅੱਲਾ ਜਾਣੇ ਮਾਂ ਦੀ ਕੀ ਪਈ ਲਿਖਦੀ ਉਹ ਸੁਣੇ ਰੋਣ ਵਾਲੇ ਲੋਕੋ ਅੱਲਾ ਗਵਾਏ ਸਰ ਖਵਾ ਕੇ ਵਾਰਿਸ ਦੇ ਹੱਥਾਂ ਤੇ ਰੱਖੇ ਜਿਨ੍ਹਾਂ ਭੇਰੀ ਫਿਰਾਵਾ ਕੋਈ ਚਾਨੀ ਸ਼ੇਰੇ ਪਾਉਣੇ ਉਹਨਾਂ ਨਾਲ ਮੇਰੀ ਗੱਲ ਜਿਨ੍ਹਾਂ ਭੇਰੀ ਦੇ ਕੁਆਰੇ ਫਿਰਾ ਬਾਬਾ ਜੀ ਅੱਲਾ ਨਖਰੇ ਮਰ ਵੰਨੇ ਭੇਰੀ ਸਵਣ ਮਨੇ ਦੀਆਂ ਇਹਦੀਆਂ ਧੀਆਂ ਗੁਆ ਲਈਆਂ ਦਿਨ ਬਾਬਾ ਸਰ ਸਾਖ ਦੋ ਅੱਲਾ ਗਵਾਏ ਜਿਹੜੇ ਸੈਦ ਖੜੇ ਹੋ ਵੱਡੀ ਵੱਡੇ ਗੁਚਾਏ ਛੋਟੀ ਛੋਟੇ ਗੁਚਾ ਪਿਆਲੇ ਦੇ ਦੇ ਦਾ ਹੁਜਰਾ ਚ ਫਿਰ ਰਹੀ ਹੈ ਮੁਜ਼ੱਫਰ ਗੜ ਵਾਲੇ ਅੱਲਾ ਜਾਣੇ ਸ਼ੇਰ ਵੱਖਰੀ ਵੱਖਰੀ ਬੱਚੀ ਚਈ ਆਉਂਦੀ ਹੈ ਠੋਲੀਆਂ ਪਾਤੀਆਂ ਜਿਹੜੇ ਪੈਰੋ ਦੇ ਖੜੇ ਹੋ ਅੱਲਾ ਗਵਾਏ ਅਬਦੁੱਲਾ ਏ ਪਿੱਛੇ ਦੀ ਘਰ ਵਾਲੀ ਏ ਪਿੱਛੋਂ ਦੀਆਂ ਧੀਆਂ ਜਿਹੜੀਆਂ ਸਰ ਚਾ ਕੇ ਆਦੀਆਂ ਉਹਦੀ ਰੱਖੀ ਉੱਠ ਰਿਹਾ ਵੇ ਅੱਲਾ ਜਾਣੇ ਮਾਂ ਦੀ ਕੀਵੇ ਪਈ ਲਿਖਦੀ ਉਹ ਸਲੇ ਅੱਲਾ ਜਾਣੇ ਮੇਰੀ ਦੀ ਕੀਵੇ ਪਈ ਲਿਖਦੀ ਉਹ ਸਲੇ ਰੋਣ ਵਾਲੇ ਲੋਕ ਇਬਨੇ ਜ਼ਿਆਦ ਵੈਣ ਸੁਣੇ ਤਖਤ ਛੋੜ ਕੇ ਲਾਲਤੀ ਉੱਠੇ ਅਕਲ ਮਾਰ ਕੇ ਦੇ ਕੂਫੀਆਂ ਵਾਲੇ ਪਰਦਾ ਕਰ ਵੰਡੋ ਅਲੀ ਦੀ ਧੀ ਆ ਗਈ ਏ ਅਬਦੁੱਲਾ ਦੇ ਅਲੀ ਦੀ ਧੀ ਨਹੀਂ ਏ ਮੇਰੀ ਧੀ ਏ ਅੱਲਾ ਜਾਣੇ ਅਲੀ ਦੀ ਧੀ ਕਿੱਥੇ ਰਹੂਗੀ ਆਪਣੀ ਇੱਜ਼ਤ ਜਲਾਲ ਦਾ ਵਾਸਤਾ
محمد اہل بیت محمد دی عزت واسطہ بابا سلطان شاہ کنال بچوں دے نال دھیاں پتراں دے نال بھانجا بھتیجاں دے نال پورے خاندان دے نال سارے مومناں دے واسطہ رکھ کہن دا محتاج نہ کرے وسیط رزق حلال لے وے انہاں دے بچڑاں دی زندگی انداز فرماویں جو بے اولاد ان بچنے دے سفر چن سفر بے خطر فرماویں انہاں دے استاں پردے سلامت رکھیں سالے حال تے رحم فرماویں شالا انہاں دی ماں راضی ونے چھوٹے پیر کو مالک حیاتی والا بچڑا دے وے جتنے بے اولاد کھڑے ہو جو نرینا اولاد واسطے سکھ دن مالک بچڑے دے وے ذکر دا ثواب لنگر نظر نیاز توام دا ثواب انہاں دے جملہ مرحومین دے ارواح کو پہنچ دامن اہل بیت نال ہومن جنت درجات بلند فرما اسد دی اماں ساری بھین کو شفا کاملہ اجلا عطا فرما اللہم صلی علی محمد آل محمد واجل فرج آل محمد ساجد کو رنگ لا مزید میرے جتنے شاگردین جتنے حسین دے ذاکرین وسط آبادوں میں عرشاں دے رنگ لاویں کہن دا محتاج نہ کریں حسین دے منن والے جتھاں جتھاں رہندن وسط آبادوں میں اللہم صلی علی محمد آل محمد واجل فرج آل محمد بسم